स्वागत है दर्शकों द मैपल म्यूजिक दे यूट्यूब चैनल ते द गुड क्रिकेट कप दा फाइनल मैच है उस्तादां दे विच ते कलाकारां दे विच दोने टीमां दो दो मैच खेड के बराबर ने ते मैं नाल दी नाल सद्दा देना चाहुंदा मनालिया जी नूं मनालिया जाओ अज कहिंदे सिरा होणा सिरा जी नूं अज कल दी मंडीर सिरा कहिंदी है अज बैटिंग ऑर्डर भी चेंज ने लो टॉस होण लग्या दर्शक गोडिया भार होए बैठे ने अज तां खाण पीण दे समान नाल पेशाब वालियां गेलणां भी कोली लिया उठण दा मौका नहीं मिलना मैच पूरा टाइट है लो जी गैरी संधू ने सिक्का सिटिया ते कलाकारां ने जित लिया लो जी बैटिंग दा फैसला बैटिंग दा ही फैसला जस्सी गिल वल्लों लो गैरी ने कहता के करता काम ओही लो बैटिंग दे विच अज चेंज आई है निंजे दे नाल ओपनिंग दे विच मास्टर सलीम जी नजर आउणगे बाजी बा मान साहब अज स्वाद जिहड़े आ वखरे ने उधर पहली बॉल करनगे बलकार सिद्धू और कहते भी बैटिंग जीती जीती नहीं आई आ जाओ भी अज कुट के ही खेडना है और पहली बॉल चार रन ही है चली है माझे दी मोमबत्ती पहली बॉल थी बाउंड्री तो पार अंपायर ने भी बड़ी खुश हो के चार रन का जरा इशारा कर दिता है अज चक लो कर लो करनी है निंजे लो जी निंजा अज सोच गया है भी अज आउट या शॉट ही होगा लो अगली बॉल आ गई जी बलकार सिद्धू की फाइनल मैच है अज छवि सुधारनी पैनी है सिंगल रन हो गया सो बहुत वधिया शुरुआत की है जी मास्टर सलीम जी पहली बॉल खेडणगे और पहली बारी ओपनिंग बैट्समैन आए ने सलीम जी टुट टुट पैंदे ने कलाकार देख के आ बड़ी सोहनी ड्राइव लो जी खाता खुल गया सलीम दा और अगली बॉल मास्टर सलीम नूं एक बार फिर बलकार सिद्धू ते सामने लो एक बार फिर ऑफ ते शकीन लगदे ने बड़े रिस्की रन लै रहे ने पर कहते रन छड़ना नहीं अज कोई रन नहीं छड़ना और हरभजन मान भाई अगली बॉल लैके अगला ओवर लैके लो पहली बॉल हरभजन बाई दी ते सामने बैटिंग ते सलीम जी ने दोने सुरां नूं सुर भिड़नगे तां कहते सप्प नूं सप्प लड़े जहर किनूं चढ़े लो जी ये तां कवीश्री दे नाल अज काफियां भिड़न लगियां ने और रात दा रियाज है उधर सामने निंजा भी बड़ा सुरीला सिंगल रन ही है निंजे ने बहुत ही समझदारी कहना छिक्का तो ला लिया हूँ अगली बॉल से आउट ना हो जाइए सो अगली बॉल मास्टर सलीम नू हरभजन मान जी दी स्टेडियम तुन्या पिया भी बॉल पता नहीं किधर जा रही है बड़ा सोहना शॉट एक सलीम दा शॉट सलीम नू भी कहते पा लग गया निंजे का घुमाया बैट और अज कहते आउट शॉट ही करना है बारी भी मसा आई अज टूरनामेंट च पहली बारी खेडन लगे ने अज बारी सारिया की करा के जानी है लो अगली बॉल अगली बॉल ते सामने ने मास्टर सलीम एक बार फिर बस कमबैक और आउट हो गया जी स्नेक मेरे वीरे अगे स्नेक मेरे पहला जिवें शॉट लाया उवें दोबारा कहिंदे रिपीट करना चाहुंदे सी पर स्नेक हो के बॉल गई सीधी हंसराज हंस दे ग्लव्स दे विच ते पहली विकेट ए तां उही गल हो गई सुर रखना होर सी कोई होर ही रख्या गया लो जी अगली झिंजर आए ने जी अगले के कम है जनता वेली दा छक्के लाउणा चौके लाउणा कम है जनता कुछ और ही हो गया जनता वेली तो आउट होगी चलो कोई गल नहीं कोई गल नहीं पहली बॉल ते हरभजन मान जी हैट्रिक ते ने और अज बहुत ही फॉर्म दे विच लग रहे ने और हैट्रिक वाली पोजीशन बन चुकी है बल्ले भी बल्ले दर्शक आए नो ताबले ने भी उस्तादा दी अज हैट्रिक पहला सरदूल जी ने करी एक बार ते हुण लो जी घूम गई कहते बॉल बजी नहीं बैट ते थले बज गई घूम गई और जस्सी गिल कप्तान हर बारी हर मैच बहुत वधिया करके गए ने और बलकार सिद्धू अगला ओवर करनगे जी कि निकले करंट तेरे बैट चो ओही गल होनी है उधर सामने निंजा ते बलकार सिद्धू दी पहली बॉल करता पुल मित्रों लै नाल दी जांदी आ चार रन ही मिलणगे इनू पुल कहंदे ने बड़ी सोहनी एक लत चक के लैग ते चार दे नाल मोड़ी हुई है और बहुत सोहना कैमरामैन दा शॉट और अगली बॉल बलकार सिद्धू जी दा टी-शर्ट दा नंबर PB 65 वाला रखी बैठे ने लो एक बारी फिर शॉट मारा पुल पर नहीं इस बारी सिंगल ही मिलूगा इस बारी बहुत सोहनी बॉल मैच अज खड़के दड़के वाली है मान साहब दर्शकों नूं नजारा आया पिया जस्सी गिल ने पहली बॉल दी सिंगल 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 और कप्तानी पारी खेडण दी लोड़ अपील हुई है पर नहीं बहुत तेज है गबरू नेवर नो करंट वाला गबरू आ करंट वाला लो सामने निंजा अज बड़ी सोहनी पारी खेडी जांदा पर जीभ माड़ी हुंदी है आउट छिक्का ही
ਪੁੱਠਾ ਕੈਚ ਔਰ ਕੈਮਰਾਮੈਨ ਦਾ ਵਰਕ ਦੇਖੋ ਤੁਸੀਂ, ਬਾਲ ਹੈ, ਬਾਲ ਉੱਤੋਂ ਦੀ ਗਈ ਕੈਮਰੇ ਦੇ ਔਰ ਬਾਹਰ ਆਉਣ ਵਾਲੀ ਗੱਲ ਹੋ ਗਈ ਸੀ। ਲਓ ਜੀ ਗੈਰੀ ਸੰਧੂ ਨੇ ਇੱਕ ਵਾਰੀ ਫਿਰ ਪੁੱਠਾ ਕੈਚ ਫੜਿਆ, ਨਿੰਜਾ ਬਹੁਤ ਸੋਹਣਾ ਖੇਡ ਕੇ ਗਿਆ, 23 ਰਨ ਬਣਾ ਕੇ 2 ਛਿੱਕੇ ਲਾਏ ਆ ਗੱਭਰੂ ਨੇ। ਪਰਮੇਸ਼ ਵਰਮਾ ਲਓ ਅਗਲੇ ਬੈਟਸਮੈਨ ਪਰਮੇਸ਼ ਵਰਮਾ ਤੇ ਹਰਭਜਨ ਬਾਈ ਨੇ ਵੀ ਐਨ ਕਹਿੰਦੇ ਨੇਫੇ ਦੇ ਕੋਲੇ ਬਾਲ ਕਸਾਲੀ, ਟਰਨ ਬੜੀ ਮਿਲਦੀ ਹੈ ਪਹਿਲੀ ਬਾਲ ਤੇ, ਦੇਖੋ ਕੀ ਬਣਦਾ। ਲਓ ਜੀ ਸਿੰਗਲ ਰਨ ਮਿਲੂਗਾ ਪਰਮੇਸ਼ ਨੂੰ ਇੱਥੇ, ਔਰ ਪਰਮੇਸ਼ ਨੇ ਇਸ ਵਾਰੀ ਖਾਤਾ ਖੋਲਿਆ, ਕਹਿੰਦਾ ਪਿਛਲੀ ਵਾਰੀ 0 ਤੇ ਆਊਟ ਹੋ ਗਿਆ ਸੀ, ਇਸ ਵਾਰੀ ਧਿਆਨ ਨਾਲ ਖੇਡਣਾ ਅਗਲੀ ਬਾਲ ਜੱਸੀ ਗਿੱਲ ਨੂੰ। ਮਾਨ ਸਾਹਿਬ ਹੁਣ ਅੱਜ ਵਿਕਟ ਖੜਾਉਣ ਦੀ ਬੜੀ, ਜੱਸੀ ਨੇ ਮੋੜਿਆ ਜੀ ਬੈਟ ਬਾਲ, ਕਹਿੰਦੇ 6 ਰਨ 6 ਰਨ 6 ਰਨ ਅੱਜ ਵਿਕਟ ਖੜਾਉਣ ਦੀ ਮਾਨ ਸਾਹਿਬ ਬੜੀ ਜ਼ਰੂਰਤ ਹੈ, ਫਾਈਨਲ ਮੈਚ ਹੈ ਉਹਨਾਂ ਦੀ, ਸਿਰ ਧੜਦੀ ਲੱਗਣੀ ਹੈ, ਉਧਰ ਉਸਤਾਦਾਂ ਦੇ ਵੀ ਦਰਸ਼ਕ ਐਨ ਝੂਮ ਚ ਰਹੇ ਨੇ। ਜੱਸੀ ਗਿੱਲ ਅਗਲੀ ਬਾਲ ਖੇਡਣਗੇ, ਔਰ ਸ਼ਾਟ ਲਾਇਆ ਸੀ ਪਰ ਵੱਜੀ ਨਹੀਂ, ਔਰ ਜੱਸੀ ਗਿੱਲ ਨੂੰ ਬਹੁਤ ਖੇਡਣਾ ਪਊਗਾ ਜੰਮ ਕੇ ਅੱਜ ਮਨਾਲੀਆ ਜੀ, ਕਿਉਂਕਿ ਫੀਲਡਿੰਗ ਵੀ ਬੜੀ ਟਾਇਟ ਹੈ। ਲਓ ਜੀ ਗੈਰੀ ਸੰਧੂ ਅਗਲੀ ਬਾਲ ਲੈ ਕੇ, ਉਸਤਾਦਾਂ ਨੇ ਵੀ ਸੁਣਨੀ ਨਹੀਂ ਕਿਸੇ, ਕੈਚ ਆਊਟ ਗਿਆ, ਬੜੀਆਂ ਹਾਲਤ ਬਣਦੇ ਜਾ ਰਹੇ ਨੇ। ਬਿਲਕੁਲ ਜੀ ਫਾਈਨਲ ਹੈ, ਫਾਈਨਲ ਅਗਲੀ ਬਾਲ ਆ ਰਹੀ ਹੈ ਜੀ ਗੈਰੀ ਸੰਧੂ ਦੀ, ਔਰ ਜੱਸੀ ਨੇ ਘੁਮਾਇਆ ਬੈਟ, ਬੜੀ ਸੋਹਣਾ ਸ਼ਾਟ, ਬੜਾ ਸੋਹਣਾ, 2 ਰਨ ਤਾਂ ਪੱਕੀ ਹੈ, ਔਰ ਬੈਠਕ ਤੋਂ ਮਿਲ ਗਈ ਹੈ, 2 ਰਨ ਆ ਗਏ ਨੇ, ਤੇ ਲਓ ਅਗਲੀ ਬਾਲ ਛੱਡਤੀ, ਨਹੀਂ ਆਈ ਤਾਂ ਸੋਹਣੀ ਸੀ, ਆ ਉਮਰ ਚ ਇੰਨੀ ਕੀ ਵੱਜਦੀ ਹੈ। ਓਹੋ ਹੋ, ਇਹਦਾ ਦੁਬਾਰੇ ਦਿਖਾਓ ਜੀ ਸਾਨੂੰ, ਰੀਪਲੇ ਦਿਖਾਓ ਨਾਲ ਜੀ, ਰੀਪਲੇ ਦੇ ਵਿੱਚ ਅੰਪਾਇਰ ਨੇ ਇੱਕ ਵਾਰ ਤਾਂ ਨਾ ਕਰ ਦਿੱਤੀ ਹੈ, ਲਓ ਲਓ ਜੀ ਲਓ, ਬੈਟ ਨੂੰ ਬਾਲ ਵੱਜੀ ਸੀ, ਹੰਸਰਾਜ ਨੇ ਡਾਈ ਮਾਰੀ, ਡਾਈ ਪਰ ਡਾਈ ਮੂਹਰੇ ਵੱਜ ਗਈ, ਚਲੋ ਕੋਈ ਨੀ ਅਗਲੀ ਬਾਲ ਸਾਹਮਣੇ ਪਰਮੇਸ਼ ਵਰਮਾ, ਇੱਕ ਵਾਰੀ ਫਿਰ ਉੱਥੇ ਹੀ ਬਾਲ, ਉਹੀ ਸ਼ਾਟ, ਕਲੀਅਰ, ਲਓ ਜੀ ਕਲੀਅਰ, ਹੱਸ ਕੇ ਵੀ ਆਊਟ ਦੇ ਦੇ, ਕਦੇ ਦੁਨੀਆ ਡੀਕ ਰਹੀ ਹੈ। ਲਓ ਜੀ ਕਮਲ ਹੀਰ ਦੀ ਬਹੁਤ ਸੋਹਣੀ ਕੈਚ, ਔਰ ਪਰਮੇਸ਼ ਇਸ ਵਾਰੀ ਕੁਛ ਖਾਸ ਨਹੀਂ ਕਰ ਪਾਏ, ਹਰ ਵਾਰ ਦੀ ਤਰ੍ਹਾਂ 2 ਰਨ ਬਣਾ ਕੇ, ਔਰ ਰਣਜੀਤ ਬਾਵਾ ਲੈਫਟ ਹੈਂਡ ਬੈਟਸਮੈਨ ਹੈ ਕਿ ਸਾਡੀ ਵਾਰੀ ਆਉਣ ਦੇ, ਆ ਗਈ ਵਾਰੀ ਮੇਰੇ ਵੀਰੋ। ਲਓ ਜੀ ਦੇਬੀ ਭਾਜੀ ਸ਼ਾਇਰਾਂ ਦੇ ਸ਼ਾਇਰ ਅਗਲੀ ਬਾਲ ਲੈ ਕੇ, ਜੱਸੀ ਗਿੱਲ ਨੂੰ ਉਸਤਾਦ ਕਹਿੰਦੀ ਆ ਦੁਨੀਆ, ਦੇਬੀ ਜੀ ਨੂੰ ਉਸਤਾਦ, ਪਰ ਸਿੰਗਲ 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 ਰਨ ਮਿਲੂਗਾ, ਬੜੀ ਟਾਈਟ ਫੀਲਡਿੰਗ ਆ ਜੱਸੀ, ਕੁਛ ਕਰਨਾ ਪੈਣਾ। ਲਓ ਜੀ ਬਾਵਾ ਦੀ ਪਹਿਲੀ ਬਾਲ, ਬਾਵਾ ਦੀ ਪਹਿਲੀ ਬਾਲ ਨਹੀਂ, ਗਿੱਟਾਂ ਚ ਵੱਜ ਗਈ, ਚਲੋ ਕੋਈ ਨੀ, ਪੈੜਾਂ ਪਾਈਆਂ ਹੋਈਆਂ ਸੀ ਅਸੀਂ, ਇਹਨੂੰ ਟੈਕਨੀਕਲ ਭਾਸ਼ਾ ਚ ਯਾਰਕਰ ਕਹਿੰਦੇ ਨੇ, ਮੈਨੂੰ ਲੱਗਦਾ ਮਾਨ ਸਾਹਿਬ ਉਹੀ ਸੀ, ਯਾਰਕਰ ਸੀ ਤਾਂ ਹੀ ਗਿੱਟਿਆਂ 'ਚ ਵੱਜੀ ਆ, ਔਰ ਬਾਵਾ ਜੀ ਥੋੜਾ ਜਿਹਾ ਸ਼ਿਕਾਇਤ ਕਰਦੇ ਹੋਏ ਵੀ ਗਿੱਟੇ 'ਚ ਵੱਜ ਗਈ। ਸੋ ਅਗਲੀ ਬਾਲ ਲਓ, ਅਗਲੀ ਬਾਲ ਕਹਿੰਦਾ ਡੰਡਾ ਪੱਟਣਾ ਮੇਰੇ ਵੀਰੋ। ਲਓ ਜੀ ਰਣਜੀਤ ਬਾਵਾ ਜੀ ਪਹਿਲਾਂ ਹੀ ਥੋੜੇ ਜਿਹੇ ਪਰੇਸ਼ਾਨ ਸੀ ਗਿੱਟੇ ਦੇ ਦਰਦ ਤੋਂ, ਸੋ ਅਗਲੀ ਬਾਲ 'ਤੇ ਬੋਲਡ ਹੋ ਗਏ, ਔਰ ਡੰਡਾ 2 ਬਾਲਾਂ ਖੇਡੀਆਂ, ਵਿਕਟ ਦੇ ਨਾਲ ਨਾਲ ਰਨ ਬੜੇ ਜ਼ਰੂਰੀ ਹੋਏ ਪਹਿਲੇ। ਲਓ ਅਮਰਤਮਾਨ ਆਇਆ, ਗੈਰੀ ਨੇ ਅੱਜ ਬਹੁਤ ਸੋਹਣੀ ਕੈਪਟਨਸੀ ਕੀਤੀ ਔਰ 50 ਰਨ ਹੋ ਗਏ, 5 ਵਿਕਟਾਂ ਵੀ ਹੋ ਗਈਆਂ, ਉਸਤਾਦਾਂ ਦਾ ਜੋ ਜੱਸੀ ਗਿੱਲ ਵੱਲੋਂ ਅੱਡਮਾ ਛੱਕਾ ਹੀ ਹੈ, ਕਹਿੰਦੇ 10 ਫੇਸ ਵੱਲ ਨੂੰ ਚਲਾ ਦੀ ਸਟੇਡੀਅਮ ਚੋਂ। ਲਓ ਜੀ ਇਸ਼ਾਰਾ, ਔਰ ਇਸ ਵਾਰੀ ਅਸੀਂ ਰੀਪਲੇ ਵੀ ਸਾਰੇ ਲੈ ਕੇ ਆਏ, ਕਿਉਂਕਿ ਪਿਛਲੀ ਵਾਰੀ ਲੋਕ ਕਹਿੰਦੇ ਸੀ ਯਾਰ ਤੁਸੀਂ ਰੌਲਾ ਪਾਉਂਦੇ ਹੋ, ਆ ਦੇਖ ਲਓ ਪੈਰ ਨਿਕਲਿਆ ਬਾਹਰ, ਹੁਣ ਲਓ ਫ੍ਰੀ ਹਿੱਟ, ਫ੍ਰੀ ਹਿੱਟ ਅਮਰਤਮਾਨ ਨੂੰ, ਨਹੀਂ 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 ਹਜੇ ਆਏ ਆ ਬਾਲ, ਟੂਰਨਾਮੈਂਟ ਦੇ ਵਿੱਚ ਫ੍ਰੀ ਹਿੱਟ ਦਾ ਕੋਈ ਖਾਸ ਫਾਇਦਾ ਨਹੀਂ ਉਠਾ ਸਕੇ ਨਾ ਕਲਾਕਾਰ ਨਾ ਉਸਤਾਦ। ਚਲੋ ਅਗਲੀ ਬਾਲ, ਅਗਲੀ ਬਾਲ ਜੱਸੀ ਗਿੱਲ ਨੂੰ, ਜੱਸੀ ਬੜੀ ਸੋਹਣੀ ਪਾਰੀ ਖੇਡਦਾ ਜਾਂਦਾ, ਬਚ ਗਿਆ, ਔਰ ਜੱਸੀ ਬਹੁਤ ਵਧੀਆ ਖੇਡ ਰਿਹਾ, ਸੋਹਣੀ ਪਾਰੀ ਹੈ, ਕਪਤਾਨੀ ਪਾਰੀ ਖੇਡ ਰਿਹਾ, ਗੈਰੀ ਸੰਧੂ ਦੀ ਦੇਖਦੇ ਕੀ ਹੁੰਦਾ, ਸਾਰੀ ਇੰਡਸਟਰੀ ਪੱਬਾਂ ਭਾ 6 ਮੇਰੇ ਵੀਰੋ, ਔਰ ਬਹੁਤ ਹੀ ਸੋਹਣਾ ਸ਼ਾਟ ਲੈ, ਮਾੜਾ ਜਿਹਾ ਵੀ ਜ਼ੋਰ ਨਹੀਂ ਲਾਇਆ ਜੱਸੀ ਨੇ, ਗੁੱਟਾਂ ਦੀ ਲਚਕ ਹੁੰਦੀ।
ਮੈਚ ਕਨਾਲੀ ਬਸ ਅਗਲੀ ਬਾਲ ਜੱਸੀ ਗਿੱਲ ਨੂੰ ਗੈਰੀ ਸੰਧੂ ਜੀ ਗੈਰੀ ਦਾ ਓਵਰ ਮਹਿੰਗਾ ਪਈ ਜਾਂਦਾ 10 ਰਨ ਲਓ ਜੀ ਹੋਰ ਲਓ ਜੀ ਹੋਰ ਨੋ ਬਾਲ ਔਰ 2 ਰਨ ਮਿਲਣਗੇ ਭੱਜ ਲਾ ਅੰਮ੍ਰਿਤ ਭੱਜ ਲਿਆ ਇਹ ਭੱਜ ਗਿਆ ਨਹੀਂ ਆਊਟ ਹੋ ਗਿਆ ਮੈਨੂੰ ਲੱਗਦਾ ਆਊਟ ਹੋ ਗਿਆ ਮੈਨੂੰ ਲੱਗਦਾ ਵੀ ਕੰਮ ਉਹੀ ਕਰਤਾ ਫ੍ਰੀ ਹਿੱਟ ਦੇ ਲਓ ਜੀ ਆਊਟ ਹੋ ਗਿਆ ਓਹੋ ਹੋ ਨੋ ਬਾਲ ਤਾਂ ਸੀਗੀ ਪਰ ਲਾਲਚ ਕਹਿੰਦੇ ਆ ਬੁਰੀ ਬਲਾ ਹੈ ਅੰਮ੍ਰਿਤ ਆਊਟ ਹੋ ਗਿਆ ਦੂਜਾ ਰਨ ਲੈਣ ਲਈ ਪਰ ਟੀਮ ਵਾਸਤੇ ਭੱਜੇ ਸੀ ਚਲੋ ਕੋਈ ਗੱਲ ਨਹੀਂ ਕੁਲਵਿੰਦਰ ਬਿੱਲਾ ਤੇ ਉੱਧਰ ਫ੍ਰੀ ਹਿੱਟ ਆ ਸਾਹਮਣੇ ਜੱਸੀ ਫ੍ਰੀ ਹਿੱਟ ਦਾ ਕੁਛ ਤਾਂ ਦਿਖਾ ਦੇ ਯਾਰ ਲਾ ਫਾਈਨਲ ਆ ਲਾਤੀ ਪਰ ਕੈਚ ਜੇ ਹੋ ਵੀ ਜਾਂਦੀ ਕੋਈ ਚੱਕਰ ਨਹੀਂ ਸੀ ਸੋ ਫ੍ਰੀ ਹਿੱਟ ਖਾਲੀ ਗਈ ਹੈ ਫਾਇਦਾ ਨਹੀਂ ਚੱਕ ਸਕੇ ਔਰ ਵਿਰਸੇ ਦੇ ਵਾਰਸ ਲਓ ਵਾਰਸ ਆਏ ਨੇ ਕਿ ਮੈਨੂੰ ਮੇਰੇ ਪਿੰਡ ਦਾ ਬਨੇਰਾ ਚੇਤੇ ਆਊਗਾ ਕਿ ਨਹੀਂ ਗੱਲਾਂ ਹੋਣਗੀਆਂ ਲਓ ਜੀ ਸਿੰਗਲ ਰਨ ਲੈਣ ਲਈ ਪੋ ਬਹੁਤ ਸੋਹਣੀ ਫੀਲਡਿੰਗ ਔਰ ਇਹ ਬਹੁਤ ਵੱਡੀ ਵਿਕਟ ਆ ਜੱਸੀ ਗਿੱਲ ਆਊਟ ਹੋ ਗਏ ਕਪਤਾਨ ਜੱਸੀ ਗਿੱਲ ਉਹੀ ਕੰਮ ਕਰਤਾ ਜਿਹਦਾ ਡਰ ਸੀ ਡਾਇਰੈਕਟ ਹਿੱਟ ਨੇ ਓਹੋ ਹੋ ਇਹਦਾ ਬਹੁਤ ਵੱਡੀ ਵਿਕਟ ਹੈ ਜੱਸੀ 33 ਰਨ ਬਣਾ ਕੇ 19 ਬਾਲਾਂ 'ਚ ਬਹੁਤ ਵਧੀਆ ਖੇਡ ਰਹੇ ਸੀ ਔਰ ਘਰ ਪੱਟਣ ਵਾਲੀ ਗੱਲ ਹੈ ਐਮੀ ਵਿਰਕ ਅਗਲੀ ਬਾਲ ਸਾਹਮਣਾ ਕਰਨਗੇ ਵਾਰਸ ਦਾ ਬੜੀ ਸੋਹਣੀ ਫੀਲਡਿੰਗ ਹੈ ਉਸਤਾਦ ਅੱਜ ਨੇ ਅੱਜ ਫੀਲਡਿੰਗ ਕਸੀ ਪੈ ਹੋਏ ਪਏ ਐਨ ਕਸੀ ਪਈ ਆ ਫੀਲਡਿੰਗ ਕਹਿੰਦੇ ਨਾ ਰਨ ਦਈਏ ਤੇ ਵਿਕਟਾਂ ਤੇ ਵਿਕਟਾਂ ਲਓ ਜੀ ਬਿੱਲੇ ਨੂੰ ਔਰ ਬਿੱਲੇ ਨੇ ਲਾਇਆ ਪਿੱਛੋਂ ਰੌਲਾ ਦੀ ਜ਼ਰੂਰਤ ਰੌਲਾ ਪੈਂਦਾ ਸੀ ਮਨਾਲੀਆ ਜੀ ਬਿੱਲੇ ਲਾ ਲੈ ਬੌਲਾ ਖਾਲੀ ਨਾ ਕਰਦਾ ਆਊਟ ਸ਼ਾਊਟ ਵਾਲੀ ਗੱਲ ਹੈ ਅੱਜ ਤਾਂ ਆਊਟ ਸ਼ਾਊਟ ਵਾਲੀ ਗੱਲ ਹੈ ਉੱਧਰ ਕਮੇਟੀ ਵੀ ਗੁੱਟੀ ਕੱਢੀ ਬੈਠੀ ਹੈ ਹੈਟ੍ਰਿਕ ਵੱਜਦੀ ਆ ਉਹਨੇ 500 ਰੁਪਇਆ ਤੇ ਜਿੰਨੇ ਛੱਕੇ ਵੱਜਣਗੇ ਉਹਨਾਂ 1000 ਰੁਪਇਆ ਇੱਕ 1000 ਹੋਵੇਗਾ ਲੈ ਵੀ ਹੁਣ ਬੋਲ ਆ ਦੇਵੀ ਭਾਜੀ ਦੀ ਔਰ ਚੜਾਈ ਆ ਪਰ ਨਹੀਂ ਵੱਜੀ ਨਹੀਂ ਆਈ ਪਰ 2 ਰਨ ਪੱਕੇ ਮਿਲਣਗੇ ਜਾਂ ਨਹੀਂ ਮਿਲਣਗੇ ਦੇਖਣਾ ਪਊਗਾ ਮੁੜ ਗਏ ਆ ਪਰ ਬਚ ਗਏ ਬਹੁਤ ਤੇਜ਼ੀ ਨਾਲ ਉੱਧਰ ਕਹਿੰਦੇ ਕਮੈਂਟਰੀ ਬਾਕਸ ਦੇ ਵਿੱਚ ਬ੍ਰਾਇਨ ਲਾਰੇ ਹੋਰੀ ਵੀ ਪੁੱਜ ਗਏ ਨੇ ਲਓ ਛੱਕੇ ਦੇ ਰਨ ਬਹੁਤ ਘੱਟ ਬਣੇ ਨੇ ਹਜੇ ਤੱਕ ਔਰ ਆਹ ਦੇਖੋ ਜੀ ਵਡਾਲੀ ਸਾਹਿਬ ਮਸ਼ਹੂਰ ਨੇ ਆਊਟਫੀਲਡ ਦੀਆਂ ਕੈਚਾਂ ਲੈਣ ਵਾਸਤੇ ਲਓ ਐ ਨਜ਼ਾਰਾ ਬਣਤਾ ਲਓ ਜੀ ਮਨਕੀਰਤ ਮੇਰਾ ਵੀਰ ਆਇਆ ਔਰ ਸਿਰਫ 7 ਬਾਲਾਂ ਬਚੀਆਂ ਨੇ ਲਓ ਦੇਖਦੇ ਕੀ ਬਣਦਾ ਕੀ ਭਾਅ ਵਿਕੂਗੀ ਇਹ ਤਾਂ ਟਾਈਮ ਦੱਸੂਗਾ ਸਿੰਗਲ ਨਾ ਕੁਛ ਨਹੀਂ ਪਹਿਲਾਂ ਸਿੰਗਲ ਹੈ ਪਰ 90 ਰਨ ਹੋਏ ਨੇ ਹਜੇ ਤੱਕ ਮਨਾਲੀ ਇਹ ਰਨ ਬਹੁਤ ਚਾਹੀਦੇ ਨੇ ਜੀ ਅੱਜ ਮੈਚ ਜਿੱਤਣਾ 125 ਰਨ ਦਾ ਟਾਰਗੇਟ ਘੱਟੋ ਘੱਟ ਹੋਵੇ ਸਵਾਲ ਫੇਰ ਆਏ ਔਰ ਇਹ ਗੈਪ ਚ ਮਾਰੀ ਹੈ 4 ਹੋ ਸਕਦੇ ਨੇ ਨਹੀਂ ਹੋ ਸਕਦੇ 3 ਲਓ ਜੀ 3 ਤਾਂ ਪੱਕੇ ਹੀ ਨੇ ਔਰ ਤੀਜਾ ਰਨ ਅੱਜ ਉਸਤਾਦ ਐਨ ਮੁੱਠੀਆਂ 'ਚ ਦੁੱਕੀ ਫਿਰਦੇ ਨੇ ਫੀਲਡਿੰਗ ਵੀ ਟਾਈਟ ਬੌਲਿੰਗ ਵੀ ਟਾਈਟ ਮੇਰੇ ਵੀਰੋ ਨਜ਼ਾਰੇ ਬੰਨੇ ਪਏ ਨੇ ਫਾਈਨਲ ਦਾ ਜਿਹੜੀ ਉਮੀਦ ਦਰਸ਼ਕਾਂ ਨੇ ਲਾਈ ਸੀ ਉਹੀ ਹੁੰਦੀ ਲੱਗਦੀ ਆ ਲਓ ਜੀ ਸਰਦੂਲ ਸਿਕੰਦਰ ਤੁਹਾਡੇ ਸਾਰਿਆਂ ਦੇ ਚਹੇਤੇ ਪਲੇਅਰ ਲਾਸਟ ਓਵਰ ਲੈ ਕੇ ਆਉਣਗੇ 93 ਰਨ ਔਰ ਲਾਸਟ ਓਵਰ ਸੁਰਾਂ ਦੇ ਬਾਦਸ਼ਾਹ ਐਨ ਮਲਿੰਗੇ ਵਾਲਾ ਐਕਸ਼ਨ ਆ ਬਿਲਕੁਲ ਜਮਾ ਓਹੋ ਕਮਾਈ ਸੀ ਪਰ ਬੱਜਿਆ ਨਹੀਂ ਅਗਲੀ ਬਾਲ ਹਟ ਹਟ ਕੇ ਖਾਲੀ ਨਾ ਸੁਰਾਂ ਦੀਆਂ ਗਰਾਰੀਆਂ ਵਾਂਗੂ ਬਿਲਕੁਲ ਘੁਮਾ ਰਹੇ ਨੇ ਗਰਾਰੀਆਂ ਬੋਲਾਂ ਦੀਆਂ ਔਰ ਸਮਝ ਨਹੀਂ ਆ ਰਹੀ ਖਾਲੀ ਨਾ ਕੱਢ ਗੱਭਰੂ ਆ 4-6 ਦਾ ਚੜਾਈ ਆ ਜੀ ਪੂਰੀ ਉੱਤੇ ਕੈਚ ਹੋ ਸਕਦੀ ਆ ਪਰ ਤੁਹਾਡੀ ਤੇਰਾ ਭਲਾ ਹੋ ਜੇ ਕੈਚ ਛੱਡਦੀ ਚਲੋ ਕੋਈ ਗੱਲ ਨਹੀਂ ਕਰਤਾ ਕੰਮ ਉਹੀ ਚਲੋ ਕੈਚ ਛੱਡਤੀ ਔਰ ਇਹ ਕੈਚ ਆਪਾਂ ਦੇਖਦੇ ਹਾਂ ਵੀ ਇਹ ਕੈਚ ਵੈਸੇ ਬਹੁਤ ਕੋਈ ਔਖੀ ਨਹੀਂ ਸੀ ਪਰ ਮੈਨੂੰ ਲੱਗਦਾ ਈਜ਼ੀ ਕਿਸੇ ਸ਼ਾਇਰੀ ਦੇ ਵਿੱਚ ਖੋਏ ਹੋਏ ਸੀ ਦੇਵੀ ਭਾਅ ਜੀ ਕੋਈ ਸ਼ਾਇਰੀ ਸੋਚ ਰਹੇ ਸੀ ਔਰ ਖਿਆਲਾਂ ਦੇ ਵਿੱਚ ਇਹ ਕੈਚ ਛੁੱਟ ਗਿਆ ਚਲੋ ਕੋਈ ਗੱਲ ਨਹੀਂ ਅਗਲੀ ਬਾਲ ਹੈ ਜੀ 3 ਬਾਲਾਂ ਬਾਕੀ ਨੇ 95 ਤੇ 8 ਵਿਕਟਾਂ ਜਾ ਚੁੱਕੀਆਂ ਓ ਇੱਕ ਵਾਰੀ ਫੇਰ ਬਹੁਤ ਸੋਹਣੀ ਨਹੀਂ ਇਹਦਾ ਰਨ ਆਊਟ ਲੱਗਦਾ ਹੈ ਇਹ ਤਾਂ ਰਨ ਆਊਟ ਹੋ ਗਿਆ ਜੀ ਔਰ ਇਹਦਾ ਸੀਜੂ ਚ ਗਿਆ ਮਾਮਲਾ ਕਹਿੰਦੇ ਥਰਡ ਅੰਪਾਇਰ ਕੋਲ ਕਰੀਬੀ ਮਾਮਲਾ ਪਰ ਆਊਟ ਦਿੱਤਾ ਜਾਊਗਾ ਕਮੇਟੀ ਵੱਲੋਂ ਆਊਟ ਹੋ ਗਿਆ ਮਨਕੀਰਤ ਨੇ ਕੋਸ਼ਿਸ਼ ਕੀਤੀ ਭੱਜ ਕੇ ਰਨ ਲੈਣ ਦੀ ਪਰ ਹੁਣ ਲਾਸਟ ਵਿਕਟ ਹੈ ਲਓ ਜੀ 20 ਪ੍ਰੈਕ ਦੀ ਮਸਾਂ ਹੀ ਬੈਟਿੰਗ ਆਈ ਆ ਸੁੱਖਾਂ ਸੁੱਖ ਦੇ ਨੂੰ ਔਰ ਦੇਖਦੇ ਦੋ ਹੀ ਰਹਿੰਦੀਆਂ ਨੇ ਆਊਟ ਸ਼ਾਊਟ ਕਰਦੇ ਮਿੱਤਰਾ ਉਹ ਕਰਤਾ ਆਊਟ ਸ਼ਾਊਟ
ਚਾਰ ਰਨਰ ਮਾਰੀ ਹੈ ਗੈਰ ਚ ਬੈਟ ਘੁਮਾਇਆ ਹੀ ਹੈ ਬਸ ਕਹਿੰਦੇ ਵੀ ਜਿਵੇਂ ਜ਼ਰੂਰੀ ਆ ਇਹ ਆਹ ਦੇਖੋ ਬੈਟ ਦੇ ਚੰਗੀ ਤਰ੍ਹਾਂ ਵੱਜੀ ਨਹੀਂ ਪਰ ਬਾਲ ਗਈ ਹੈ ਬਾਉਂਡਰੀ ਦੇ ਮਨਾਲੀ ਕੀ ਕਹਿਣਾ ਚਾਹੋਗੇ 104 ਰਨ ਬਣਾਏ ਨੇ ਔਰ 105 ਰਨ ਜਿੱਤਣ ਨੂੰ ਚਾਹੀਦੇ ਨੇ ਉਸਤਾਦਾਂ ਨੇ ਜਿਹੜੀ ਅੱਜ ਬੋਲਿੰਗ ਕੀਤੀ ਆ ਐਨ ਸਵਾਦ ਲਿਆ ਤਾ ਜੱਸੀ ਗਿੱਲ ਨੇ ਮੇਰੇ ਵੀਰ ਨੇ 33 ਰਨ ਬਣਾਏ ਔਰ ਲਓ ਜੀ ਪੂਰਨ ਚੰਦ ਵਡਾਲੀ ਨੂੰ ਪਹਿਲਾਂ ਭੇਜਿਆ ਨਾਲ ਦੇਵੀ ਭਾਜੀ ਨੇ ਕਿਉਂਕਿ ਪੂਰਨ ਚੰਦ ਵਡਾਲੀ ਜੀ ਨੂੰ ਤਾਂ ਭੇਜਿਆ ਵੀ ਬੈਟ ਘੁਮਾਉਣਗੇ ਔਰ ਜੱਸੀ ਗਿੱਲ ਜਿਹੜਾ ਉਹ ਮੇਰਾ ਵੀਰ ਪਹਿਲਾ ਓਵਰ ਲੈ ਕੇ ਆ ਰਿਹਾ ਔਰ ਵਡਾਲੀ ਸਾਹਿਬ ਤੋਂ ਉਮੀਦ ਹੈ ਉਸਤਾਦਾਂ ਦੀ ਕਹਿੰਦੇ ਪੈਰੀ ਚੱਲ ਪਿਆ ਵਡਾਲੀ ਸਾਹਿਬ ਸਟ੍ਰਾਈਕ ਤੇ ਨੇ ਪਹਿਲੇ ਪੁੱਲ ਕਰਤਾ ਕਰਤਾ ਪੁੱਲ ਵਡਾਲੀ ਸਾਹਿਬ ਨੇ ਅੱਜ ਬੱਲਾ ਘੁਮਾਉਣਾ ਹੀ ਆ ਬਸ ਜੱਥੇ ਬਾਲ ਆ ਗਈ ਘੁਮਾ ਦੇਣਾ ਕਹਿੰਦੇ 68 ਗੇਂਦਾਂ 'ਚ 104 ਰਨ ਬਣਾਉਣੇ ਨੇ ਨਹੀਂ ਲਈ ਬਹੁਤ ਵਧੀਆ ਬਾਲ ਜੱਸੀ ਗਿੱਲ ਦੀ ਔਰ ਬਹੁਤ ਹੀ ਵੱਡਾ ਪਹਾੜ ਨਹੀਂ ਆਪਾਂ ਕਹਿ ਸਕਦੇ ਪਰ ਠੀਕ ਹੈ ਰਨ ਚੰਗੇ ਨੇ ਵਿਕਟ ਬੜੀ ਜ਼ਰੂਰੀ ਹੈ ਵਿਕਟ ਖੜੀ ਰਵੇ ਤਾਂ ਰਨ ਬਣਦੇ ਰਹਿਣਗੇ ਮਾਨ ਸਾਹਿਬ ਨਹੀਂ ਤਾਂ ਬਿਲਕੁਲ ਜੀ ਜੱਸੀ ਦੀ ਬਹੁਤ ਹੀ ਡੇਂਜਰਸ ਬੋਲਿੰਗ ਹੈ ਡੇਂਜਰਸ ਐਨ ਗਿੱਟਿਆਂ ਨੂੰ ਰੱਖਦਾ ਹੈ ਲਓ ਜੀ ਸਿੰਗਲ ਰਨ ਦੇਵੀ ਭਾਜੀ ਦਾ ਔਰ ਸਲੋ ਹੈ ਰਨਿੰਗ ਬਿਟਵੀਨ ਦਾ ਵਿਕਟ ਬੜੀ ਸਲੋ ਆਇਆ 2 ਰਨ ਲੈ ਗਏ ਫਿਰ ਵੀ ਲਓ ਜੀ ਵਡਾਲੀ ਸਾਹਿਬ ਆ ਗਏ ਨੇ ਅਗਲੀ ਬਾਲ ਫੇਸ ਕਰਨਗੇ ਬਟ ਓਏ ਚਮਚਾ ਸ਼ਾਟ ਚਮਚਾ ਚੌਕਾ ਹੀ ਹੋਊਗਾ ਇਹਨੂੰ ਕਹਿੰਦੇ ਸਿਆਣੇ ਬੰਦੇ ਦਾ ਸਿਆਣੇ ਬੰਦੇ ਚਲਾਕ ਚਤਰ ਬੰਦੇ ਦਾ ਸ਼ਾਟ ਹੈ ਇਹ ਬਹੁਤ ਸੋਹਣਾ ਸ਼ਾਟ ਕੁਲਵੀਰ ਝਿੰਜਰ ਅਗਲੀ ਬਾਲ ਲੈ ਕੇ ਲਾਹੌਰ ਝਿੰਜਰਾਂ ਦਾ ਮੁੰਡਾ ਹੈ ਕਿ ਖਰੌੜੇ ਦਾ ਪਹਿਲਾਂ ਵੀ ਦੱਸਿਆ ਦੋ ਚੀਜ਼ਾਂ ਮਸ਼ਹੂਰ ਨੇ ਇੱਕ ਕੁਲਵੀਰ ਬਹੁਤ ਸੋਹਣੀ ਬਾਲ ਸੂਪ ਮੇਰੇ ਵੀਰੋ ਲਓ ਜੀ ਬਹੁਤ ਸੋਹਣੀ ਪਹਿਲੀ ਸ਼ੁਰੂਆਤ ਕੀਤੀ ਔਰ ਪਹਿਲਾਂ ਵਿਕਟਾਂ ਲੈਣੀਆਂ ਪੈਣਗੀਆਂ ਕਲਾਕਾਰੋ ਅੱਜ ਉਸਤਾਦਾਂ ਦੇ ਦਰਸ਼ਕ ਕਹਿੰਦੇ ਨੇ ਵੀ ਰਨ ਬਣ ਲਓ ਜੀ ਪਹਿਲੀ ਵਿਕਟ ਆ ਗਈ ਔਰ ਇਹ ਵਡਾਲੀ ਸਾਹਿਬ ਵਾਂਗੂ ਚੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਦੇਵੀ ਭਾਜੀ ਨੇ ਪਰ ਸ਼ੋਟ ਨੂੰ ਐਗਜੀਕਿਊਟ ਨਹੀਂ ਕਰ ਸਕੇ ਉੱਤੋਂ ਦੀ ਚੜਾਉਣ ਦੀ ਕੋਸ਼ਿਸ਼ ਵਿਕਟ ਕੀਪਰ ਨੇ ਬੜਾ ਆਸਾਨੀ ਨਾਲ ਐਨ ਬੜਾ ਸੋਹਣਾ ਕੈਚ ਫੜਿਆ ਲਓ ਜੀ ਬੜਾ ਸੌਖਾ ਕੈਚ ਆਇਆ ਔਰ ਆਹ ਦੇਖੋ ਬਾਲ ਝਿੰਜਰ ਦੀ ਤੇਜ਼ ਵਾਲੀ ਸੀ ਸੋ ਐਨ ਕੈਚ ਵੀ ਬੜਾ ਸੋਹਣਾ ਫੜਿਆ ਆਹ ਦੇਖੋ ਜੀ ਅੰਮ੍ਰਿਤ ਨੇ ਬਹੁਤ ਸੋਹਣਾ ਕੈਚ ਫੜਿਆ ਔਰ ਪਹਿਲੀ ਜਿਹੜੀ ਵਿਕਟ ਹੈ ਉਹ ਨਾ ਕਲਾਕਾਰ ਨਾ ਖੁਸ਼ ਜਾਪਦੇ ਹੋਏ ਦੇਵੀ ਭਾਜੀ ਚਲੋ ਲਓ ਅਗਲੀ ਬੈਟਸਮੈਨ ਕਹਿੰਦੀ ਏਦਾਂ ਚੇਤੇ ਕਰੀ ਪਤਾ ਕਿਸੇ ਨੂੰ ਨਾ ਲੱਗੇ ਕੈਂਠੇ ਵਾਲਾ ਪੁੱਛੇ ਤੇਰਾ ਨਾਂ ਬਡਾਲੀ ਸਾਹਿਬ ਇਹਦਾ ਬੈਟ ਘੁਮਾਇਆ ਹੀ ਆ ਜਿਵੇਂ ਤੁਹਾਨੂੰ ਕਿਹਾ ਸੀ ਵੀ ਬੈਟ ਘੁਮਾਇਆ ਔਰ 4 ਰਨ ਹੀ ਮਿਲਣਗੇ ਝੋਟੇ ਜਿੰਨਾ ਜ਼ੋਰ ਦੱਸਦੇ ਨੇ ਐਨ ਗੁੰਦਵਾ ਸਰੀਰ ਹੈ ਭਲਵਾਨੀ ਕਰਦੇ ਰਹੇ ਨੇ ਪਹਿਲਾਂ ਆਹ ਦੇਖੋ ਜੀ ਇਹਦਾ ਕ੍ਰੋਸ ਬੈਟ ਹੀ ਮਾਰਿਆ ਔਰ ਬਹੁਤ ਹੀ ਕਮਾਲ ਦਾ ਸ਼ਾਟ ਹੈ ਬਡਾਲੀ ਸਾਹਿਬ ਦਾ 4 ਰਨ ਨੇ ਮੈਚ ਅੱਜ ਪੂਰਾ ਐਨ ਫਸਿਆ ਪਿਆ ਦਰਸ਼ਕ ਵੀ ਪੈਗ ਪੈਗ ਲਾ ਕੇ ਮੈਨੂੰ ਲੱਗਦਾ ਪਊਆ ਨੇੜੇ ਲਾ ਕੇ ਹੋਣਗੇ ਲਓ ਅਗਲੀ ਬਾਲ ਨੋ ਹੋ ਗਈ ਪਰ ਇਹ ਤਾਂ ਰਨ ਆਊਟ ਹੋ ਗਿਆ ਉਹ ਰਨ ਆਊਟ ਹੋ ਗਿਆ ਇਹ ਤਾਂ ਸਾਡਾ ਫੇਵਰੇਟ ਪਲੇਅਰ ਆਊਟ ਹੋ ਗਿਆ ਮਨਾਲੀਆ ਜੀ ਇਹ ਕੌਣ ਆਊਟ ਹੈ ਨੋ ਬਾਲ ਤਾਂ ਫ੍ਰੀ ਹਿੱਟ ਤਾਂ ਮਿਲ ਗਈ ਪਰ ਸੀਜ਼ਨ ਪੈਂਡਿੰਗ ਹੈ ਭੱਜਣ ਦੀ ਲੋੜ ਸੀ ਵਡਾਲੀ ਸਾਹਿਬ ਆਊਟ ਹੋ ਗਏ ਸਾਡੇ ਫੇਵਰੇਟ ਅੱਜ ਕਹਿੰਦੇ ਸੀ ਬੈਟ ਘੁਮਾਉਣਗੇ ਚਲੋ ਕੋਈ ਗੱਲ ਨਹੀਂ ਵਿਕਟ ਖੜੀ ਰਹਿਣੀ ਬੜੀ ਜ਼ਰੂਰੀ ਸੀ ਪਰ ਕੋਈ ਗੱਲ ਨਹੀਂ ਬਹੁਤ ਵਧੀਆ ਖੇਡ ਕੇ ਗਿਆ ਲਓ ਜੀ ਕਪਤਾਨ ਗੈਰੀ ਸੰਧੂ ਦੇ ਮੋਢਿਆਂ ਤੇ ਬਹੁਤ ਕੁਛ ਅੱਜ ਭਾਰ ਹੋਊਗਾ ਫ੍ਰੀ ਹਿੱਟ ਹੈ ਸਾਹਮਣੇ ਕਮਲ ਹੀਰ ਜੀ ਨੇ ਬਣੂਗੀ ਇਹਦਾ ਮਿਸ ਹੋ ਗਈ ਹਜੇ ਸ਼ੁਰੂਆਤ ਹੀ ਹੈ ਤੇ ਬਾਲ ਕਹਿੰਦੇ ਚੰਗੀ ਤਰ੍ਹਾਂ ਦਿਸ ਨਹੀਂ ਰਹੀ ਲਓ ਮਨਾਲੀ ਅਗਲੀ ਬਾਲ ਦੇਖਦੇ ਕੀ ਰਨ ਦੇ ਨਾਲ ਨਾਲ ਵਿਕਟ ਬਹੁਤ ਜ਼ਰੂਰੀ ਲਓ ਐਮੀ ਨੇ ਹਰਖੇ ਹੋਏ ਨੇ ਮਾਰੀਆ ਪਰ ਬੱਜੀ ਨੀ ਔਰ ਮੁਫਤ ਦੇ ਰਨ ਨੇ ਐਕਸਟਰਾ ਰਨ ਮਿਲ ਗਏ ਸੋ ਅਗਲੀ ਬਾਲ ਦੇਖਦੇ ਜੀ ਲਓ ਅਗਲੀ ਬਾਲ ਤੇ ਸਾਹਮਣੇ ਲਓ ਜੀ ਸਿੰਗਲ ਹੀ ਮਿਲੂਗਾ ਇੱਥੇ ਵੀ ਔਰ ਕਲਾਕਾਰਾਂ ਨੇ ਮਨਾਲੀਆ ਜੀ ਪੂਰਾ ਐਨ ਆਪਦਾ ਦਬਦਬਾ ਕਾਇਮ ਰੱਖਿਆ ਹੋਇਆ ਅਜੇ 44 ਬਾਲ ਬਿਲਕੁਲ ਜੀ 70 ਰਨ ਵਿਕਟਾਂ ਵੀ ਦੋ ਨਿਕਲ ਚੁੱਕੀਆਂ ਨੇ ਤੇ 4-6 ਦਾ ਜੋ ਇੱਕ ਹੋਰ ਲਓ ਜੀ ਕਮਲ ਹੀਰ ਦੀ ਵਿਕਟ ਮਿਲ ਚੁੱਕੀ ਹੈ ਔਰ ਐਮੀ ਵਿਰਕ ਨੂੰ ਬਹੁਤ ਸੋਹਣੀ ਬਾਲ ਕਰਨ ਦਾ ਇਹ ਪ੍ਰਾਈਜ਼ ਮਿਲਿਆ ਲਓ ਕਿ ਸਾਨੂੰ ਲੱਭਦੀ ਰਹਿ ਕੈਚ ਬੜਾ ਸੋਹਣਾ ਹੈ ਕਿਹੜੇ ਮੁੰਡੇ ਨੇ ਫੜਿਆ ਕੈਚ ਪਰਮੀਸ਼ ਨੇ ਫੜਿਆ ਕੈਚ ਔਰ ਬਹੁਤ ਸੋਹਣਾ ਕੈਚ ਔਰ ਬਹਿਮੀਆਂ ਜੀ ਆਏ ਨੇ ਅਗਲੇ ਬੈਟਸਮੈਨ ਇਹਨਾਂ ਨੂੰ ਵੀ ਇਹੀ ਕਿਹਾ ਗਿਆ ਉਸਤਾਦਾਂ ਵੱਲੋਂ
ਵੀ ਬੈਟ ਕਮਾਉਣਾ ਹੀ ਹੈ ਔਰ ਕਲਬੀਰ ਝਿੰਜਰ ਅਗਲਾ ਓਵਰ ਲੈ ਕੇ ਲਓ ਦੇਖਦੇ ਹਾਂ ਕੀ ਹੁੰਦਾ ਉਸਤਾਦ ਤਾਂ ਮਿਥੀ ਫਿਰਦੇ ਨੇ ਪਰ ਬੈਟ ਖੜੀ ਰਵੇ ਲਓ ਜੀ ਗਿੱਟੇ ਦੇ ਵੱਜਿਆ ਗਿੱਟੇ ਦੇ ਵੱਜਿਆ ਅਪੀਲ ਹੋਈ ਆ ਪਰ ਨਹੀਂ ਦੋ ਰਨ ਜ਼ਰੂਰ ਮਿਲਣਗੇ ਔਰ ਕਲਾਕਾਰਾਂ ਨੇ ਆਏ ਨੇ ਬੋਲਿੰਗ ਅੱਜ ਪੂਰੀ ਟਾਈਟ ਕਰੀ ਬਾਉਂਡਰੀ ਬਹੁਤ ਜ਼ਰੂਰੀ ਹੈ ਗੈਰੀ ਬਾਉਂਡਰੀ ਬਹੁਤ ਜ਼ਰੂਰੀ ਹੈ ਨਹੀਂ ਇਹ ਵੀ ਸਿੰਗਲ ਹੀ ਮਿਲੂਗਾ ਪਰ ਚਲੋ ਕੋਈ ਗੱਲ ਨਹੀਂ ਹਜੇ ਮੈਨੂੰ ਲੱਗਦਾ ਤਿੰਨ ਵਿਕਟਾਂ ਉੱਡ ਚੁੱਕੀਆਂ ਨੇ ਉਸਤਾਦਾਂ ਦੀਆਂ ਸੋ ਐਮੀ ਵਿਰਕ ਅਗਲੀ ਬਾਲ ਲੈ ਕੇ ਅਗਲਾ ਓਵਰ ਲੈ ਕੇ ਕਲਾਕਾਰ ਅੱਜ ਦੀ ਘੜੀ ਦਾ ਛਾਏ ਪਏ ਨੇ 37-72 ਬਣਦੇ ਹੀ ਬਣ ਗਏ ਵਿਕਟਾਂ ਵੀ ਤਿੰਨ ਗਈਆਂ ਲੱਗਦਾ ਇੱਕ ਹੋਰ ਨਹੀਂ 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 ਬਹੁਤ ਸੋਹਣੀ ਬਾਲ ਇਹਨੂੰ ਕਹਿੰਦੇ ਨੇ ਯਾਰਕਰ ਬਾਲ ਹੈ ਇਹ ਔਰ ਡਾਲੇ ਕਹਿੰਦੇ ਹੁੰਦੇ ਨੇ ਗਿੱਟਿਆਂ 'ਚ ਰੱਖ ਗਿੱਟਿਆਂ 'ਚ ਇਹਨੂੰ ਯਾਰਕਰ ਕਹਿੰਦੇ ਨੇ ਟੈਕਨੀਕਲ ਭਾਸ਼ਾ ਦੇ ਵਿੱਚ ਤੇ ਲਓ 6 ਓਵਰ ਤੇ 72 ਰਨ ਮੇਰੇ ਵੀਰੋ ਹੁਣ ਤਾਂ ਮਾਨਸਾ ਪਹਾੜ ਹੀ ਲੱਗਣ ਲੱਗ ਗਏ ਰਨ ਵੀ ਲਓ ਜੀ ਹੁਣ ਤਾਂ ਕੁਛ ਨਾ ਕੁਛ ਕਰਨਾ ਹੀ ਪੈਣਾ ਗੈਰੀ ਕਰ ਲਾ ਕੁਛ ਹੈ ਵੱਧ ਕੇ ਮਾਰੀ ਹੈ ਪਰ ਭੱਜੀ ਨਹੀਂ ਔਰ ਕੈਚ ਵੀ ਬਚ ਗਿਆ ਉਹ ਬਹੁਤ ਵੱਡੀ ਵਿਕਟ ਸੀ ਜੇ ਕੈਚ ਹੋ ਜਾਂਦਾ ਸਿੰਗਲ ਸਿੰਗਲ ਹੀ ਆ ਰਹੇ ਨੇ 4-6 ਦਿਖਾਓ ਕਾਲੀ ਦੇ ਨਾਲ ਹੀ ਲਓ ਜੀ ਕਾਲੀ ਦੇ ਨਾਲ ਹੀ ਬੈਟ ਘੁਮਾਇਆ ਪਰ ਨਹੀਂ ਸਿੰਗਲ ਹੀ ਮਿਲੂਗਾ ਬਹੁਤ ਹੀ ਕਸੀ ਹੋਈ ਕਹਿੰਦੇ ਨਾ ਕਸੀ ਹੋਈ ਬੋਲਿੰਗ ਕਰ ਰਹੇ ਨੇ ਬੜੀ ਟਾਈਟ ਬੋਲਿੰਗ ਆ ਪਰ ਫੀਲਡਿੰਗ ਥੋੜੀ ਜੀ ਕਲਾਕਾਰਾਂ ਨੂੰ ਆਊਟ ਹੋ ਗਿਆ ਮੈਨੂੰ ਲੱਗਦਾ ਆਊਟ ਹੋ ਗਿਆ ਬਹੁਤ ਸੋਹਣੀ ਫੀਲਡਿੰਗ ਡਾਇਰੈਕਟ ਹਿੱਟ ਤੇਜ਼ ਸ਼ਾਟ ਗਿਆ ਸੀ ਮਨਾ ਲਿਆ ਜੀ ਔਰ ਜਿੰਨੀ ਤੇਜ਼ ਸ਼ਾਟ ਗਿਆ ਉਨੀ ਤੇਜ਼ ਵਾਪਸ ਲੱਗਦਾ ਕੰਮ ਜਿਹਾ ਹੋ ਗਿਆ ਇਹ ਜਾਗੀਆਂ ਲਾਈਟਾਂ ਇਹ ਜਾਗ ਹੋ ਗਿਆ ਜੀ ਹੋ ਗਿਆ ਜੀ ਹੋ ਗਿਆ ਆਊਟ ਹੋ ਗਏ ਚਾਰ ਵਿਕਟਾਂ ਵਾਲੀ ਬਣ ਗੀਤ ਵਾਲੀ ਉਸਤਾਦਾਂ ਦੀਆਂ 4 ਵਿਕਟਾਂ ਗਈਆਂ ਔਰ ਹੁਣ ਮਨਾਲੀਆ ਜੀ ਮੁਸ਼ਕਲ ਲੱਗ ਰਿਹਾ ਮੈਚ ਮੈਨੂੰ ਲੱਗਦਾ ਵੀ ਕਲਾਕਾਰ ਸ਼ਾਇਦ ਲੈ ਜਾਣਗੇ ਖਿੱਚ ਕੇ ਪਰ ਹਰਭਜਨ ਮਾਨ ਜੀ ਇੱਕ ਮੈਚ 'ਚ 50 ਲਾਈ ਸੀ ਔਰ ਬਹੁਤ ਸਿਆਣੇ ਹੋ ਕੇ ਖੇਡਦੇ ਨੇ ਅਗਲੀ ਬਾਲ ਐਮੀ ਵਿਰਕ ਦੀ ਸਾਹਮਣੇ ਗੈਰੀ ਸੰਧੂ ਹੈ ਕੈਪਟਨ ਸਿੰਗਲ ਤੇ ਸਿੰਗਲ ਤੇ ਸਿੰਗਲ ਔਰ ਮੈਨੂੰ ਲੱਗਦਾ ਮਨਾਲੀਆ ਜੀ ਵੀ ਗੈਰੀ ਨੇ ਇਹ ਕਿਹਾ ਵੀ ਮੈਂ ਕੱਢੂੰਗਾ ਸਿੰਗਲ ਤੁਸੀਂ ਲਾਇਓ ਸ਼ਾਟ ਔਰ ਮੈਂ ਰਹੂੰਗਾ ਐਂਡ ਤੱਕ ਔਰ ਬਿਲਕੁਲ ਜ਼ਰੂਰੀ ਹੈ ਜੀ ਵਿਕਟ ਖੜੀ ਰਹਿਣੀ ਬੜੀ ਜ਼ਰੂਰੀ ਮਨਕੀਰਤ ਅਗਲੀ ਬਾਲ ਲੈ ਕੇ ਲਓ 5 ਓਵਰ ਰਹਿ ਗਏ ਰਨ ਠਾਕ ਔਰ ਫਿਰ ਸਿੰਗਲ ਰਹਿਣੀ ਹੈ ਔਰ ਇਸ ਵਾਰੀ ਗੈਰੀ ਨੇ ਫਿਰ ਸਿੰਗਲ ਹੀ ਲਿਆ ਔਰ ਪਰ ਦਰਸ਼ਕ ਦੇਖ ਲਓ ਉੱਧਰ ਉਸਤਾਦਾਂ ਦੇ ਦਰਸ਼ਕ ਚੁੱਪ ਕਰੇ ਬੈਠੇ ਨੇ ਕਲਾਕਾਰਾਂ ਵਾਲੇ ਭਾਰੂ ਪੈ ਗਏ ਲਓ ਜੀ ਫਿਰ ਦਰਸ਼ਕਾਂ ਦੇ ਵਿੱਚ ਗਈ ਹੈ ਬਾਲ ਔਰ 6 ਔਰ ਇਹ ਸ਼ਾਟ ਵੀ ਬੜਾ ਸੋਹਣਾ ਮਾਰਿਆ ਗੈਰੀ ਨੇ ਕਿਹਾ ਪਿੱਛੋਂ ਹੁਣ ਹੂਟਿੰਗ ਹੋਣ ਲੱਗ ਗਈ ਸੀ ਮਨਾਲੀਆ ਵੀ ਗੈਰੀ ਲਾ ਲੈ 6 ਲਓ ਜੀ ਅਗਲੀ ਬਾਲ 6 ਲਓ ਇੱਕ ਵਾਰੀ ਫਿਰ ਨਹੀਂ ਤਾਂ ਮੈਨੂੰ ਲੱਗਦਾ ਬਾਲ ਵਾਈਡ ਵੀ ਹੋ ਗਈ ਤੇ 4 ਵੀ ਨਹੀਂ ਵੱਜ ਕੇ ਗਈ ਹੈ ਕਹਿੰਦੇ ਵੱਖੀ 'ਚ ਇਹ ਨਹੀਂ ਵੱਜੀ ਵੀ ਨਹੀਂ ਜੀ ਇਹਦਾ ਬੈਟ ਹੈ ਮਰਜ਼ੀ ਦੀ ਮਾਲਕ ਵਾਂਗੂ ਨਿਕਲ ਗਈ ਲਓ ਜੀ 4 ਰਨ ਔਰ ਹੁਣ ਬਹੁਤ ਵਧੀਆ ਲੱਗ ਰਿਹਾ 26 ਬਾਲਾਂ 55 ਰਨ ਨੇ ਅਗਲੀ ਬਾਲ ਮੈਚ ਐਨ ਫਸਿਆ ਪਿਆ ਦਰਸ਼ਕ ਬੜੇ ਤਾਬਲੇ ਨੇ ਕਿ ਕੌਣ ਜਿੱਤੂਗਾ ਉੱਧਰ ਉਸਤਾਦ ਉੱਧਰ ਕਲਾਕਾਰ ਦੋਨੇ ਨਾਰੇ ਵੱਜ ਰਹੇ ਨੇ 50 ਰਨ ਪੂਰੇ ਹੋ ਗਏ ਆ ਉਸਤਾਦਾਂ ਦੇ ਔਰ ਦੇਖੋ ਹੁਣ ਕੀ ਬਣਦਾ ਅੱਗੇ ਕੂਕਾਂ ਵੱਜ ਰਹੀਆਂ ਨੇ ਉਸਤਾਦਾਂ ਦੀਆਂ ਤੇ 4 ਰਨ ਹੀ ਹੈ ਬੜਾ ਸੋਹਣਾ ਸ਼ਾਟ ਬੈਕ ਫੁੱਟ ਤੇ ਹਰਭਜਨ ਬਾਈ ਨੇ ਮਾਰਿਆ ਔਰ ਲਓ ਜੀ ਉਸਤਾਦਾਂ ਦੇ ਚਹੇਤੇ ਬੜੇ ਖੁਸ਼ ਨੇ ਵੀ ਰਨ ਆਈ ਬਣਨੇ ਚਾਹੀਦੇ ਨੇ ਪਰਮੇਸ਼ ਵਰਮਾ ਅਗਲੀ ਬਾਲ ਲੈ ਕੇ ਉਹ ਵਾਈਡ ਪਹਿਲੀ ਵਾਈਡ ਆ ਗਈ ਮੈਂ ਕਹਿੰਦਾ ਵਾਈਡ ਛੱਡੋ ਜੀ ਇਹ ਤਾਂ ਨੋ ਬਾਲ ਵੀ ਹੈ ਓਹੋ ਇਹ ਚੰਗਾ ਸਟਾਰਟ ਨਹੀਂ ਗਾ ਦੇਖੋ ਰੌਲਾ ਅਸੀਂ ਫ੍ਰੀ ਹਿੱਟ ਹੈ ਰੌਲਾ ਨਹੀਂ ਪੈਣ ਦਿੰਦੇ ਆ ਦੇਖੋ ਜੀ ਇਹ ਪੈਰ ਬਾਹਰ ਨਿਕਲ ਗਿਆ ਸੋ ਫ੍ਰੀ ਹਿੱਟ ਹੈ ਲਓ ਦੇਖੀਏ ਕੀ ਹੁੰਦਾ ਗੈਰੀ ਫ੍ਰੀ ਹਿੱਟ ਇਹਦਾ ਮਿਸ ਕਰ ਗਈ ਬਹੁਤ ਸੋਹਣੀ ਬਾਲ ਪਰਮੇਸ਼ ਦੀ ਔਰ ਫ੍ਰੀ ਹਿੱਟ ਮਿਸ ਕਰ ਗਿਆ 23 ਬਾਲਾਂ ਤੇ 49 ਰਨ ਨੇ 4 ਵਿਕਟਾਂ ਜਾ ਚੁੱਕੀਆਂ ਨੇ ਉਸਤਾਦ ਪਰ ਸਿੰਗਲ ਹੀ ਮਿਲੂਗਾ ਨਹੀਂ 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 ਸਿੰਗਲ ਹੀ ਮਿਲੂਗਾ ਬਹੁਤ ਬਹੁਤ ਉਸਤਾਦਾਂ ਦੇ ਸਿੰਗਲ ਵੀ ਅੱਜ ਮੈਨੂੰ ਲੱਗਦਾ ਵੀ ਕੰਮ ਆ ਰਹੇ ਨੇ ਬਹੁਤ ਕਮਾਲ ਦੀਆਂ ਬਾਲਾਂ ਸਿੱਟੀਆਂ ਨੇ ਪਰਮੇਸ਼ ਨੇ ਲਓ ਹੁਣ ਦੇਖਦੇ ਹਾਂ ਬੈਟ ਘੁਮਾਇਆ ਤੇ ਗੰਡਾਸਾ ਇਹ ਗੰਡਾਸਾ ਹੀ ਮਾਰਿਆ ਔਰ ਵੱਡੀਆਂ ਲੱਤਾਂ ਦਾ ਦੇਖੋ ਇਹੀ ਤੇ ਉੱਧਰ ਬ੍ਰਾਇਨ ਲਾਰੇ ਤੇ ਪੌਲਟ ਵੱਲੋਂ ਕਹਿੰਦੇ 500 ਰੁਪਇਆ ਦਿੱਤਾ ਜਾਊਗਾ ਉੱਧਰ ਬੈਠੇ ਨੇ ਕਮੈਂਟਰੀ ਬਾਕਸ ਦੇ ਵਿੱਚ ਉਹ ਪਹਿਲਾਂ ਬੋਲਣ ਨੂੰ ਕਹਿੰਦੇ ਸੀ ਫਿਰ ਉਹਨਾਂ ਦਾ ਲਓ ਜੀ ਮਨਾਲੀਆ ਜੀ 40 'ਚ 40 ਰਨ ਤੇ 20 ਬੋਲਾਂ ਨੇ ਓ ਹੋ ਇਹ ਤਾਂ ਹੁਣ 4-4 ਪਰ ਜਦ ਜਿਸ ਹਿਸਾਬ ਨਾਲ ਖੇਡ ਰਹੇ ਨੇ ਇਹ ਤਾਂ ਚਾਹੇ
ਬੀਹਾਂ ਚ ਨਾ 100 ਵੀ ਹੋਵੇ। ਉਸਤਾਦਾਂ ਦੀ ਟੈਕਨੀਕ ਬੜੀ ਕੰਮ ਕਰ ਗਈ ਕਿ ਵਿਕਟ ਖੜੀ ਰਵੇ ਤੇ ਰਨ ਵਿੱਚੋਂ ਵਿੱਚੋਂ ਨਿਕਲੀ ਜਾਣੇ ਨੇ, ਬੜੀ ਜ਼ਰੂਰੀ ਸੀ। ਲਓ ਜੀ ਅਖੀਰ ਤੱਕ ਲੈ ਕੇ ਜਾਣਗੇ ਮੈਚ ਔਰ ਮਨਕੀਰ ਤੌਲਖ ਅਗਲਾ ਓਵਰ ਲੈ ਕੇ। ਲਓ ਦੇਖਦੇ ਹਾਂ ਜੀ ਕੀ ਬਣਦਾ ਹੈ। ਔਰ ਤਿੰਨ ਓਵਰ ਰਹਿੰਦੇ ਨੇ ਤੇ 35 ਰਨ, ਹੁਣ ਰਨ ਬੜੇ ਨੇੜੇ ਲੱਗ ਗਏ ਹਰਭਜਨ ਬਾਈ ਸਟ੍ਰਾਈਕ ਤੇ। ਸਿੰਗਲ ਹੀ ਮਿਲੂਗਾ ਪਰ ਬਹੁਤ ਵਧੀਆ, ਮੈਨੂੰ ਲੱਗਦਾ ਵੀ ਇੱਕ ਓਵਰ ਚ ਇੱਕ ਛਿੱਕਾ ਚੌਕਾ ਵੀ ਆਈ ਜਾਵੇ ਤਾਂ ਮਾੜਾ ਨਹੀਂ ਹੈਗਾ। ਲਓ ਅਗਲੀ ਬਾਲ ਦੇਖਦੇ ਹਾਂ ਕੀ ਬਣਦਾ। ਬੜੇ ਟੈਕਨੀਕੀ ਖੇਡ ਰਹੇ ਨੇ ਅੱਜ ਉਸਤਾਦਾਂ ਨੇ, ਜਿਵੇਂ ਸੀਰੀਜ਼ ਜਿੱਤ ਕੇ ਬਣਨੀ ਹੈ। ਲਓ ਜੀ ਫਿਰ ਕਲਾਕਾਰਾਂ ਦੀ ਵੀ ਵਾਪਸੀ ਹੋਈ ਹੈ ਔਰ ਵਿਕਟ ਲੈ ਗਏ ਜੀ ਹਰਭਜਨ ਮਾਨ ਦੀ ਮਨਕੀਰ ਤੌਲਖ ਜੀ, ਔਰ ਬਹੁਤ ਵੱਡੀ ਵਿਕਟ ਹੈ ਇਹ। ਅੱਜ ਸੀਰੀਜ਼ ਦਾ ਸਵਾਲ ਹੈ ਕਿ ਸੀਰੀਜ਼ ਕੌਣ ਜਿੱਤੂ। ਕਲਾਕਾਰਾਂ ਦੇ ਉਸਤਾਦਾਂ ਦਾ ਜ਼ੋਰ ਲੱਗਿਆ ਪਿਆ ਹੈ ਪਰ ਆ ਵਿਕਟ। ਲਓ ਜੀ ਮਨਕੀਰਤ ਨੇ ਬਾਲ ਮਾਰੀ ਆ ਥੱਲੇ ਫਰਸ਼ ਤੇ ਪਿੱਚ ਤੇ ਔਰ ਇਹ ਵੱਜੀ ਨਹੀਂ ਔਰ ਸਿੱਧੀ ਜਿਹੜੀ ਹੈ ਨਾ ਕੈਚ ਗਈ ਹੈ ਐਮੀ ਵਿਰਕ ਕੋਲੇ। ਵਿਕਟ ਬੜੀ ਵੱਡੀ ਹੈ ਔਰ ਬਹੁਤ ਹੀ ਸੋਹਣਾ ਖੇਡ ਕੇ ਗਏ ਨੇ, 8 ਬਾਲਾਂ 19 ਰਨ। ਲਓ ਜੀ ਸਰਦੂਲ ਸਿਕੰਦਰ ਸਾਰਿਆਂ ਦੇ ਚਹੇਤੇ ਔਰ ਇਹਨਾਂ ਨੂੰ ਦੇਖਦੇ ਹਾਂ ਕੀ ਕਰਦੇ ਆ। ਤੇਰਾ ਲਿਖ ਦੂ ਨਹੀਂ ਚੌਕਿਆਂ ਦੇ ਨਾਂ ਜਿੰਨੇ ਨੇ ਬਾਉਂਡਰੀ ਤੋਂ ਪਾਰ ਵੱਲੀਏ। ਲਓ ਗਹਿਰੀ ਸਟ੍ਰਾਈਕ ਤੇ ਹੈ, ਹੋ ਸਕਦੇ ਨੇ ਗੈਪ ਚ ਮਾਰਿਆ ਗੱਭਰੂ ਨਾਲ। ਸੋਹਣਾ ਅੱਜ ਗੈਰੀ ਕਪਤਾਨੀ ਪਾਰੀ ਖੇਡ ਰਿਹਾ। ਲਓ ਜੀ ਗੈਰੀ ਉੱਧਰ ਹੀ ਮਾਰੀ ਜਾਂਦਾ, ਪਤੰਦਰ ਪਤਾ ਨਹੀਂ ਬੈਠਾ ਕੌਣ ਹੈ ਉੱਧਰ। ਹੁਣ ਤਾਂ ਤੁਸੀਂ ਲਾਓ ਅੰਦਾਜ਼ਾ ਵੀ ਕੌਣ ਬੈਠਾ ਹੋ ਸਕਦਾ। ਬਚ ਗਿਆ, ਲੈ ਉੱਧਰ ਹੀ ਪ੍ਰੈਸ਼ਰ ਕਹਿੰਦੇ ਨੇ ਇਹਨੂੰ, ਪ੍ਰੈਸ਼ਰ ਮਨਾਲੀਆ ਜੀ ਪ੍ਰੈਸ਼ਰ ਹੈ ਇਹ। ਕਲਾਕਾਰਾਂ ਨੂੰ ਫੀਲਡਿੰਗ ਮਰਵਾ ਗਈ, ਜਾਂ ਮਰਵਾ ਗਈ। ਲਓ ਜੀ ਹੁਣ ਤਾਂ ਨੇੜੇ ਹੈ ਕੰਮ ਇਹ। ਅਗਲੀ ਬਾਲ ਔਰ 4 ਰਨ ਲਈ ਲੱਗਦਾ ਜਾਊਗੀ ਕਿ ਨਹੀਂ ਜਾਊਗੀ, ਰੁਕਗੀ ਕਿ ਚਲੋ ਇੱਕ ਵਾਰੀ ਫੇਰ ਨੰਗੀ। ਲਓ ਬਹੁਤ ਸੋਹਣਾ ਉਸਤਾਦਾਂ ਨੇ ਮਾਨ ਸਾਹਿਬ ਲੱਗਦਾ ਵੀ ਅੱਧਾ ਕੁ ਮੈਚ ਦਾ ਕੱਢ ਲਿਆ, ਹੁਣ ਪੂਛ ਰਹਿ ਗਈ ਲੱਗਦੀ ਹੈ। ਤੁਹਾਨੂੰ ਕੀ ਲੱਗਦਾ ਹੈ? ਲਓ ਜੀ ਜੱਸੀ ਗਿੱਲ ਇੱਕ ਐਸਾ ਬੋਲਰ ਹੈ ਜਿਹੜਾ ਵਿਕਟ ਵੀ ਕੱਢ ਲੈਂਦਾ ਤੇ ਰਨ ਵੀ ਨਹੀਂ ਦੇਣ ਦਿੰਦਾ, ਤੇ ਲਓ ਦੇਖੀਏ ਕੀ ਕਰਦਾ ਜੱਸੀ, ਕਿਉਂਕਿ ਕਲਾਕਾਰਾਂ ਦਾ ਵੀ ਜ਼ੋਰ ਲੱਗਿਆ ਪਿਆ ਮੈਨੂੰ ਲੱਗਦਾ। ਸਿੰਗਲ ਰਨ ਜ਼ਰੂਰ ਮਿਲੂਗਾ ਪਰ 11 ਬੋਲਾਂ ਹਜੇ ਵੀ 18 ਰਨ ਨੇ ਮਨਾਲੀਆ ਜੀ। ਗੁੱਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੈ ਔਰ ਫਿਰ ਸਿੰਗਲ ਹੀ ਮਿਲੂਗਾ। ਜੱਸੀ ਦਾ ਓਵਰ ਇਹਨਾਂ ਨੂੰ ਐਵੇਂ ਕੱਢਣਾ ਪੈਣਾ, ਨਹੀਂ ਤਾਂ ਜੇ ਵਿਕਟ ਡੇਪੀ ਬੜਾ ਨੁਕਸਾਨ ਹੋ ਜਾਣਾ ਉਸਤਾਦਾਂ ਦਾ। ਤੇ ਪਰ ਕਲਾਕਾਰਾਂ ਨੂੰ ਵਿਕਟ ਬੜੀ ਜ਼ਰੂਰੀ ਹੈ। ਲਓ ਜੀ ਮਾਰੀ ਹੈ ਵੀ ਗੈਪ 'ਚ, ਮੈਨੂੰ ਲੱਗਦਾ 2 ਰਨ ਤਾਂ ਪੱਕੇ ਹੀ ਨੇ ਪਰ ਇਹ ਰਨ ਆਊਟ ਵੀ ਹੋ ਸਕਦਾ। ਹੋ ਗਿਆ ਜੀ, ਹੋ ਗਿਆ ਰਨ ਆਊਟ ਔਰ ਆ ਕਰਤਾ ਕੰਮ ਹੋਈ, ਵਿਕਟ ਗਈ। ਲਓ ਜੀ ਸਰਦੂਲ ਸਿਕੰਦਰ ਜੀ ਦਾ ਮੈਂ ਪਹਿਲਾਂ ਵੀ ਦੱਸਿਆ ਜੀ ਗੁੱਟਾਂ 'ਚ ਬਹੁਤ ਜਾਣ ਹੈ ਮਨਾਲੀ ਜੀ, ਪਰ ਭਰ ਭੱਜਦੇ ਜਿਹੜੇ ਨੇ ਨਾ ਭੱਜਦੇ ਹੌਲੀ ਨੇ, ਇਹ ਭਾਰ ਕਰਕੇ ਵੀ ਹੋ ਸਕਦਾ। ਔਰ ਆ ਦੇਖੋ ਲੇਟ ਹੋ ਗਈ ਵਿਕਟ, ਔਰ ਵਿਕਟ ਗਈ ਔਰ ਬਹੁਤ ਹੀ ਇਹ ਇੰਪੋਰਟੈਂਟ ਵਿਕਟ ਹੈ ਇਹ ਮਨਾਲੀਆ ਜੀ। ਔਰ ਹੁਣ ਦੇਖਦੇ ਹਾਂ ਵੀ, ਲਓ ਜੀ ਇੱਕ ਉਸਤਾਦ ਗਏ ਅਗਲੇ ਆਏ, ਹੰਸਰਾਜ ਜੀ ਆ ਗਏ ਨੇ ਵਿਕਟ ਤੇ ਔਰ 8 ਬੋਲਾਂ। ਕੁੰਡੀਆਂ ਦੇ ਸਿੰਗ ਫਸ ਗਏ, ਗੈਰੀ ਕੋਈ ਗੈਰੀ ਨੇ ਲਾਇਆ ਤਾਂ ਸੀ ਸ਼ਾਟ ਪਰ ਫੀਲਡਰ ਉੱਥੇ ਰੱਖ ਰੱਖਿਆ ਜੱਸੀ ਨੇ ਔਰ ਵਾਪਸ ਆ ਗਏ 2 ਰਨਾਂ ਲਈ। ਚਮਚੇ ਤੇ ਚੜੀ ਨਹੀਂ ਪਰ 2 ਰਨ ਵੀ ਬੜੇ ਵਧੀਆ ਨੇ। ਲਓ ਜੀ ਆਖਰੀ ਓਵਰ ਆ, ਪਰਮੀਸ਼ ਵਰਮਾ ਨੂੰ ਦਿੱਤਾ ਔਰ ਲਓ ਦੇਖਦੇ। ਲਓ ਇੱਕ ਓਵਰ 'ਚ 12 ਰਨ, ਉਹ ਵੱਜੀ ਨਹੀਂ, ਇਹਦਾ ਸਿੰਗਲ ਤਾਂ ਮਿਲੂਗਾ ਪਰ ਸਿੰਗਲ ਨਾਲ ਗੱਲ ਨਹੀਂ ਬਣਨੀ, ਇਹਦਾ ਚੌਕੇ ਛਿੱਕੇ ਚਾਹੀਦੇ ਨੇ। ਮੈਚ ਫਸਿਆ ਪਿਆ ਦਰਸ਼ਕਾਂ ਦੇ, ਦੇਖ ਲਓ ਦੰਦਾਂ 'ਚ ਜੀਵ ਆ। 5 ਤੇ 11 ਪਰ ਫਿਰ ਸਿੰਗਲ ਹੀ ਆ, ਗੈਰੀ ਐ ਤਾਂ ਲੱਗਦਾ ਮੈਚ ਨਿਕਲ ਗਿਆ, ਕਲਾਕਾਰ ਲੈ ਗਏ ਕੱਢ ਕੇ। 4 10 ਨੇ ਔਰ ਡਿਸਾਈਡ ਹੋਣਾ ਹੈ ਵੀ ਕਿਹੜਾ ਜਿੱਤੂਗਾ। ਔਰ ਮੈਨੂੰ ਲੱਗਦਾ ਵੀ ਹੁਣ 3 4 ਹੈ, ਸੌਖੀ ਹੈ। ਪੂਛ ਰਹਿ ਗਈ ਹੁਣ ਤਾਂ, ਪੂਛ ਰਹਿ ਗਈ, ਹਾਥੀ ਦਾ ਲੰਘ ਗਿਆ। ਸਿੰਗਲ ਮਿਲੂਗਾ, ਸਿੰਗਲ ਮਿਲ ਗਿਆ ਔਰ ਹੁਣ 2 ਚ 3 ਨੇ। ਮੈਚ ਐਨ ਫਸਿਆ ਪਿਆ ਦਰਸ਼ਕਾਂ ਨੇ, ਸਟੇਡੀਅਮ 'ਚ ਆ ਜਾਣਾ ਜਿਹੜਾ ਵੀ ਜਿੱਤਿਆ ਸੀਰੀਜ਼। ਲਓ ਜੀ ਇਹ ਵੀ ਸਿੰਗਲ ਹੀ ਆ ਔਰ ਬਹੁਤ ਸਮਝਦਾਰੀ ਦੀ ਬੈਟਿੰਗ। 1 ਚ 2 ਨੇ, ਕੁਛ ਵੀ ਹੋ ਸਕਦਾ ਹੈ। ਲਓ ਦੇਖੋ ਕੀ ਬਣਦਾ। ਦਰਸ਼ਕਾਂ ਨੇ ਗਰਾਊਂਡ 'ਚ ਆਉਣਾ ਜਦੋਂ ਸੀਰੀਜ਼ ਜਿੱਤ ਲਈ। ਲਓ ਜੀ ਦੇਖੋ 2 ਰਨ ਲੈਣੇ ਬਹੁਤ ਜ਼ਰੂਰੀ ਨੇ ਔਰ ਦੂਜੇ ਰਨ ਬਚ ਗਏ। ਜਿੱਤ ਲਿਆ ਔਰ ਬਹੁਤ ਸਾਰੇ ਲੋਕਾਂ ਨੇ ਜਿਹੜੇ ਪ੍ਰੋਡਿਕਟ ਕੀਤਾ ਸੀਗਾ ਵੀ ਗੁੱਡ ਕ੍ਰਿਕਟ ਕੱਪ ਉਸਤਾਦ ਜਿੱਤਣਗੇ। ਲਓ ਜੀ ਉਸਤਾਦ ਲਿਆਤਾ। ਲਓ ਜੀ ਉਸਤਾਦ ਤਾਂ ਉਸਤਾਦ ਹੀ ਹੁੰਦੇ ਔਰ ਅਸੀਂ ਸਾਰੇ ਸਾਡੀ ਟੀਮ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਓ ਉਸਤਾਦਾਂ ਨੇ ਕਹਿੰਦੇ ਸਵਾਦ ਲਿਆਤਾ ਤੇ ਫਾਈਨਲ ਦੀ ਟਰੋਫੀ ਉਸਤਾਦਾਂ ਦੇ ਹਿੱਸੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਪਲ ਮਿਊਜ਼ਿਕ ਦੇ ਜੁੜਨ ਲਈ ਗੁੱਡ ਕ੍ਰਿਕਟ ਕੱਪ ਦੇ ਲਈ। ਤੇ ਮੇਰੇ ਵੱਲੋਂ, ਮਨਾਲੀਏ ਵੱਲੋਂ, ਕਾਂਗੜ ਵੱਲੋਂ, ਸਾਰਿਆਂ ਵੱਲੋਂ ਲਵ ਯੂ ਆਲ ਔਰ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਪਿਆਰ ਔਰ ਅਗਲੀ ਸੀਰੀਜ਼ ਦੇਖਣ
ਲਈ ਜੁੜੇ ਰਹੋ ਜੀ ਸਾਡੇ ਚੈਨਲ ਦੇ ਨਾਲ। ਔਰ ਹੋ ਸਕਦਾ ਹੈ ਅਗਲੀ ਜਿਹੜੀ ਸੀਰੀਜ਼ਾਂ ਮਨਾ ਲਿਆ ਜੀ ਕਿਤੇ ਇੰਡੀਆ ਦੇ ਖਿਲਾਫ ਹੀ ਕਰਾਵਾਂਗੇ ਹੁਣ ਤਾਂ। ਲਓ ਜਲਦੀ ਮਿਲਦੇ ਆ, ਉਹਨਾਂ ਟਾਈਮ ਸੋਚੋ ਵਿਚਾਰੋ ਤੇ ਇੰਜੋਏ ਕਰੋ। ਉੱਧਰ ਕੋਹਲੀ ਹੋਰੀ ਵੀ ਤਿਆਰ ਹੀ ਖੜੇ ਨੇ। ਓਕੇ, ਲਵ ਯੂ ਆਲ ਹੈ।